ਫਾਜ਼ਿਲਕਾ ਦੇ ਸੈਨੀਆ ਰੋਡ ਤੇ ਹੱਡਾ ਰੋੜੀ ਦੇ ਨੇੜੇ ਕੂੜੇ ਦੇ ਡੰਪ ਦੇ ਵਿੱਚ ਲੱਗੀ ਅੱਗ ਫੈਲਿਆ ਜ਼ਹਿਰੀਲਾ ਧੂਆਂ ਫਾਇਰ ਬ੍ਰਿਗੇਡ ਦੀ ਗੱਡੀ ਨੇ ਪਹੁੰਚ ਕੇ ਪਾਇਆ ਅੱਗ ਤੇ ਕਾਬੂ। ਫਾਜ਼ਿਲਕਾ ਦੇ ਸੈਨੀਆ ਰੋਡ ਤੇ ਹੱਡਾ ਰੋੜੀ ਦੇ ਨੇੜੇ ਕੂੜੇ ਦੇ ਡੰਪ ਦੇ ਵਿੱਚ ਅਚਾਨਕ ਅੱਗ ਲੱਗ ਗਈ ਜਿਸ ਦੇ ਚਲਦਿਆਂ ਜ਼ਹਿਰੀਲਾ ਧੂਆਂ ਇੱਥੇ ਫੈਲ ਗਿਆ ਜਿਸ ਦੀ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਪਹੁੰਚੀ। ਫਾਇਰ ਬ੍ਰਿਗੇਡ ਕਰਮਚਾਰੀਆਂ ਵੱਲੋਂ ਬੜੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਜਾਣਕਾਰੀ ਦਿੰਦੇ ਹੋਏ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਜਿਸ ਤੋਂ ਬਾਅਦ ਉਹ ਇੱਥੇ ਪਹੁੰਚੇ ਹਨ। ਉਹਨਾਂ ਨੇ ਕਿਹਾ ਕਿ ਹੱਡਾ ਰੋੜੀ ਤੇ ਨੇੜੇ ਬਣੇ ਕੂੜੇ ਦੇ ਡੰਪ ਦੇ ਵਿੱਚ ਅਚਾਨਕ ਅੱਗ ਲੱਗ ਗਈ ਸੀ ਜਿਸ ਦੀ ਸੂਚਨਾ ਲੋਕਾਂ ਵੱਲੋਂ ਉਹਨਾਂ ਨੂੰ ਫੋਨ ਦੇ ਜ਼ਰੀਏ ਦਿੱਤੀ ਗਈ ਜਿਸ ਤੋਂ ਬਾਅਦ ਉਹ ਗੱਡੀ ਸਮੇਤ ਇੱਥੇ ਪਹੁੰਚੇ ਹਨ ਅਤੇ ਇੱਥੇ ਲੱਗੀ ਅੱਗ ਨੂੰ ਬੁਝਾਉਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅੱਗ ਲੱਗਣ ਦੇ ਨਾਲ ਜ਼ਹਿਰੀਲਾ ਧੂਆਂ ਇੱਥੇ ਫੈਲ ਗਿਆ ਜਿਸ ਦੇ ਚਲਦੇ ਆਸ-ਪਾਸ ਦੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ। ਉਹਨਾਂ ਨੇ ਕਿਹਾ ਕਿ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ। ਉਧਰ ਅੱਗ ਲੱਗਣ ਤੋਂ ਬਾਅਦ ਇੱਥੇ ਜ਼ਹਿਰੀਲਾ ਧੂਆਂ ਫੈਲ ਗਿਆ ਅਤੇ ਇੱਥੇ ਰਹਿਣ ਵਾਲੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਲੋਕਾਂ ਨੇ ਕਿਹਾ ਕਿ ਅਕਸਰ ਹੀ ਇੱਥੇ ਅੱਗ ਲੱਗ ਜਾਂਦੀ ਹੈ ਅਤੇ ਜ਼ਹਿਰੀਲਾ ਧੂਆਂ ਉਹਨਾਂ ਦੀ ਬਸਤੀ ਦੇ ਵਿੱਚ ਫੈਲ ਜਾਂਦਾ ਹੈ ਜਿਸ ਦੇ ਚਲਦੇ ਉੱਥੇ ਇਹਨਾਂ ਦਾ ਰਹਿਣਾ ਮੁਸ਼ਕਿਲ ਹੋ ਗਿਆ। ਉਹਨਾਂ ਨੇ ਇਸ ਦਾ ਹੱਲ ਕਰਨ ਦੀ ਮੰਗ ਪ੍ਰਸ਼ਾਸਨ ਤੋਂ ਕੀਤੀ ਹੈ। ਉਧਰ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਕਿਹਾ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਅਤੇ ਸਥਿਤੀ ਪੂਰੀ ਤਰ੍ਹਾਂ ਨਾਲ ਕੰਟਰੋਲ ਦੇ ਵਿੱਚ ਹੈ। ਰਕੇਸ਼ ਜੀ, ਪਤਾ ਲੱਗ ਸਕਿਆ ਕਿਸ ਤਰ੍ਹਾਂ ਇਹ ਅੱਗ ਲੱਗੀ ਹੈ ਜਾਂ? ਨਹੀਂ, ਇਹਦੇ ਕਾਰਨਾਂ ਦਾ ਤਾਂ ਨਹੀਂ ਕੋਈ ਪਤਾ। ਅੱਗ ਸਾਨੂੰ ਫੋਨ ਆਇਆ ਸੀ 7:30 ਤਕਰੀਬਨ ਵੀ ਸਾਡਾ ਰੋੜੀ ਕੂੜੇ ਦਾ ਡੈਂਪ ਹੈ, ਉੱਥੇ ਅੱਗ ਲੱਗੀ ਹੈ। ਆਏ ਹਾਂ ਮੌਕੇ 'ਤੇ, ਮੌਕੇ 'ਤੇ ਆ ਕੇ ਵੇਖਿਆ ਅੱਗ ਹੈਗੀ ਸੀਗੀ, ਕੰਟਰੋਲ 'ਚ ਕਰਤੀ ਹੈ। ਹੁਣ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਜੀ, ਕੋਈ ਸੇਫ ਹੈ ਕੰਮ। ਨਾਲ ਝੁੱਗੀ ਝੋਪੜੀਆਂ ਸੀਗੀਆਂ, ਉਹਨਾਂ ਦੇ ਧੂੰਆਂ ਬਾਹਲਾ ਜ਼ਹਿਰੀਲਾ ਹੋ ਚੁੱਕਿਆ ਸੀਗਾ, ਉਹ ਧੂੰਏ ਨੂੰ ਹੁਣ ਥੱਲੇ ਵਾ ਦਿੱਤਾ। ਕਿਸੇ ਤਰ੍ਹਾਂ ਦੀ ਹੁਣ ਕੋਈ ਪ੍ਰੋਬਲਮ ਨਹੀਂ। ਅੱਗ ਬਹੁਤ ਚੁੱਕੀ ਹੈ ਜੀ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ? ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਗਾ, ਸਿਰਫ ਕੂੜੇ ਦਾ ਡੈਂਪ ਹੈ। ਕੂੜੇ ਦਾ ਡੈਂਪ ਨੂੰ ਅੱਗ ਲੱਗੀ ਸੀਗੀ, ਉਹਨੂੰ ਹੁਣ ਪਾਣੀ ਪਾ ਕੇ ਕੰਟਰੋਲ ਕਰ।